ਤਾਂ ਬਾਗਾ ਪੁਰਾਣਾ ਥਾਣੇ ਦੇ ਵਿੱਚ ਆ ਜਦ ਕਦੇ ਅਫਸਰ ਦਾ ਵਰਸ਼ਨ ਲੈਣਾ ਪੁਲਿਸ ਸਟੇਸ਼ਨ ਵਾਲੇ ਕਹਿੰਦੇ ਆ ਡਿਪਟੀ ਦਫ਼ਤਰ ਹੈ ਡਿਪਟੀ ਦਫ਼ਤਰ ਕਹਿੰਦੇ ਆ ਥਾਣੇ ਦੇ ਵਿੱਚ ਹੈ ਬਾਗਾ ਪੁਰਾਣਾ ਪੁਲਿਸ ਦੀ ਸਮਝ ਨਹੀਂ ਆਉਂਦੀ ਕਿ ਇਹ ਵਾਰ-ਵਾਰ ਮੀਡੀਆ ਨੂੰ ਕਿਉਂ ਪਕਾਈ ਕਰਵਾ ਰਹੇ ਆ ਜੇਕਰ ਕੋਈ ਘਟਨਾ ਵਾਪਰੀ ਆ ਜਦ ਅਸੀਂ ਪੱਖ ਲੈਣਾ ਜਦ ਅਸੀਂ ਇਸ ਸਬੰਧ ਵਿੱਚ ਪੱਖ ਲੈਣਾ ਤਾਂ ਉਸ ਤੇ ਪੱਖ ਦੇਣ ਤੋਂ ਕਿਉਂ ਕੰਨੀ ਕਤਰਾ ਰਹੀ ਹੈ ਜਿਹੜੀ ਹੈ ਬਾਗਾ ਪੁਰਾਣਾ ਪੁਲਿਸ ਉਹ ਕੰਨੀ ਕਿਉਂ ਕਤਰਾ ਰਹੀ ਹੈ ਕੀ ਕਾਰਨ ਹੈ ਕਿ ਮਨ ਦੇ ਵਿੱਚ ਕੋਈ ਚੋਰ ਆ ਇਸ ਪੁਲਿਸ ਦੇ ਵੀ ਕਿ ਜਿਹੜਾ ਇੱਥੇ ਕੱਲ ਰਾਤ ਜਿਹੜੀ ਆਤਮਹੱਤਿਆ ਕਿਹਾ ਗਿਆ ਕਿ ਸਵੇਰੇ ਆਤਮਹੱਤਿਆ ਕੀਤੀ ਗਈ ਹੈ ਕਿ ਵਾਕਈ ਉਹ ਆਤਮਹੱਤਿਆ ਜਾਂ ਕਤਲ ਹੈ ਇਹ ਵੀ ਸਵਾਲ ਖੜੇ ਕਰਦੇ ਤੇ ਪੁਲਿਸ ਸਾਹਿਬ ਦਾ ਜਵਾਬ ਦੇਣ ਤੋਂ ਹੀ ਭੱਜ ਰਹੀ ਹੈ ਉਧਰ ਜਾਈਦਾ ਡਿਪਟੀ ਦਫ਼ਤਰ ਉਹ ਕਹਿੰਦੇ ਥਾਣੇ ਜਾਓ ਥਾਣੇ ਬੈਠੇ ਥਾਣੇ ਜਾਈਦਾ ਕਹਿੰਦੇ ਡਿਪਟੀ ਦਫ਼ਤਰ ਜਾਓ ਇੰਨਾ ਕੀ ਉਲਝਣਾ ਹੈ ਕੀ ਇੰਨੀ ਲੁਕੋ ਹੈ ਪੁਲਿਸ ਦਾ ਕੀ ਕਾਰਨ ਹੈ ਕਿ ਪੁਲਿਸ ਸੱਚ ਦੱਸਣ ਤੋਂ ਕੰਨੀ ਕਤਰਾ ਰਹੀ ਹੈ ਕੀ ਬਿਆਨ ਨਹੀਂ ਦੇ ਦਿੱਤਾ ਜਾ ਸਕਦਾ ਜੀ ਐਸਐਸਪੀ ਮੋਗਾ ਇਹ ਕਹਿ ਸਕਦੇ ਆ ਕਿ ਉਹ ਆਤਮਹੱਤਿਆ ਤਾਂ ਕੈਮਰੇ ਦੇ ਸਾਹਮਣੇ ਇਹੀ ਦੱਸਣਾ ਹੈ ਪੁਲਿਸ ਨੇ ਕਿ ਕੀ ਘਟਨਾ ਵਾਪਰੀ ਹੈ ਜਦ ਇੱਕ ਬਨੈਣ ਨਾਲ ਨੌਜਵਾਨ ਫਾਹਾ ਲਵੇਗਾ ਸਵਾਲ ਬਣਦੇ ਆ ਪੁਲਿਸ ਤੇ ਵੀ ਸਵਾਲ ਬਣਨਗੇ ਪੁਲਿਸ ਤੇ ਕਿਉਂਕਿ ਬਨੈਣ ਨਾਲ ਫਾਹਾ ਅੱਜ ਤੱਕ ਦਾ ਰਿਕਾਰਡ ਹੈ ਕਿ ਲਿਆ ਨਹੀਂ ਗਿਆ ਤੇ ਜਦ ਸਵਾਲ ਤਾਂ ਕਰਨਾ ਹੈ ਸਵਾਲ ਕਿਹਨੂੰ ਕਰੀਏ ਸਵਾਲ ਦੇਣ ਦੇ ਜਵਾਬ ਹੀ ਨਹੀਂ ਦੇਣ ਨੂੰ ਤਿਆਰ ਪੁਲਿਸ ਕਦੇ ਉੱਧਰ ਭੇਜ ਦਿੰਦੀ ਹੈ ਕਦੇ ਇੱਧਰ ਭੇਜ ਦਿੰਦੀ ਹੈ ਕਿੱਥੇ ਆ ਡੀਐਸਪੀ ਬਾਗਾ ਪੁਰਾਣਾ ਕਿੱਥੇ ਐਸਐਚਓ ਬਾਗਾ ਪੁਰਾਣਾ ਇਹ ਸਵਾਲ ਹੈ ਪੁੱਛਣਾ ਉਹਨਾਂ ਤੋਂ ਜਵਾਬ ਲੈਣਾ ਕਿ ਕਿਉਂ ਨਹੀਂ ਜਵਾਬ ਦੇ ਰਹੇ ਤੁਸੀਂ ਇੱਕ ਨੌਜਵਾਨ ਦਾ ਆਤਮ ਹੱਤਿਆ ਤੁਸੀਂ ਕਹਿ ਰਹੇ ਹੋ ਹੋਈ ਹੈ ਸਾਨੂੰ ਉਹਨਾਂ ਲੋਕਾਂ ਨੇ ਕਹਿਣਾ ਕਿ ਸਾਡੀ ਹੱਤਿਆ ਹੋਈ ਹੈ ਅਸੀਂ ਪੱਖ ਲੈਣਾ ਕਿ ਪਾਕੀ ਹੱਤਿਆ ਹੋਈ ਹੈ ਜਾਂ ਆਤਮ ਹੱਤਿਆ ਹੋਈ ਹੈ ਪਰ ਪੁਲਿਸ ਜਵਾਬ ਨਹੀਂ ਦੇ ਰਹੀ ਪੁਲਿਸ ਉਧਰੋਂ ਇੱਧਰ ਭੇਜ ਦਿੰਦੀ ਹੈ ਇਧਰੋਂ ਵੱਡੇ ਵੱਡੇ ਅਧਿਕਾਰੀਆਂ ਦੀਆਂ ਗੱਡੀਆਂ ਆ ਖੜੀਆਂ ਆ ਤਸਵੀਰਾਂ ਦਿਖਾ ਦਿੰਦੇ ਆ ਇਹ ਵੀ ਕਿਸੇ ਗਾਈਟਡ ਰੈਂਕ ਦੇ ਅਧਿਕਾਰੀ ਦੀ ਗੱਡੀ ਖੜੀ ਹੈ ਬਾਹਰ ਦੀਆਂ ਤਸਵੀਰਾਂ ਦਿਖਾ ਦਿੰਦੇ ਆ ਥਾਣੇ ਤੋਂ ਇੱਧਰ ਵੀ ਇੱਕ ਗਾਈਟਡ ਰੈਂਕ ਦੇ ਅਧਿਕਾਰੀ ਦੀ ਗੱਡੀ ਖੜੀ ਹੈ ਸਾਰੀਆਂ ਆਲਾ ਅਧਿਕਾਰੀਆਂ ਦੀਆਂ ਗੱਡੀਆਂ ਪਰ ਪੁਲਿਸ ਜਵਾਬ ਦੇਣ ਤੋਂ ਪਾਟਾ ਪਟ ਜਿਹੜਾ ਪਾਸਾ ਕਿਉਂ ਵੱਟ ਰਹੀ ਹੈ ਟਾਲਾ ਕਿਉਂ ਵੱਟ ਰਹੀ ਹੈ ਵਾਰ-ਵਾਰ ਪੁੱਛ ਰਹੇ ਹਾਂ ਕਿੱਥੇ ਹੈ ਐਸਐਚਓ ਕਿੱਥੇ ਹੈ ਡੀਐਸਪੀ ਜਵਾਬ ਲੈਣਾ ਇਸ ਘਟਨਾ ਦਾ ਕਿ ਬਨੈਣ ਨਾਲ ਫਾਹਾ ਕਿਵੇਂ ਲਿਆ ਗਿਆ ਸਵਾਲ ਪੁੱਛਣਾ ਜੇ ਫਾਹਾ ਲਿਆ ਗਿਆ ਤਾਂ ਫਿਰ 5 ਲੱਖ ਦਾ ਰਾਜ਼ੀਨਾਮਾ ਕਿਵੇਂ ਹੈ ਇਹ ਵੀ ਸਵਾਲ ਪੁੱਛਣਾ ਪਰ ਸਵਾਲ ਦੇਣ ਤੋਂ ਜਵਾਬ ਤੋਂ ਇੱਕ ਵਾਰ ਤਸਵੀਰ ਦਿਖਾ ਦੇਣ ਕਿ ਬਾਗਾ ਪੁਰਾਣਾ ਥਾਣਾ ਦੇ ਸਾਹਮਣੇ ਖੜੇ ਹਾਂ ਕਿ ਬਾਗੇ ਪੁਰਾਣੇ ਥਾਣੇ ਵਾਲੇ ਕਹਿੰਦੇ ਆ ਡਿਪਟੀ ਦਫ਼ਤਰ ਜਾਓ ਡਿਪਟੀ ਦਫ਼ਤਰ ਕਹਿੰਦਾ ਬਾਗੇ ਪੁਰਾਣੇ ਥਾਣੇ ਜਾਓ ਤਾਂ ਜਾਈਏ ਕਿੱਧਰ ਕਿਹਨੂੰ ਪੁੱਛੀਏ ਕਿ ਕਤਲ ਹੋਇਆ ਜਾਂ ਆਤਮਹੱਤਿਆ ਕਿਹਨੂੰ ਸਵਾਲ ਕਰੀਏ ਇਸ ਗੱਲ ਦਾ ਸਮਝ ਨਹੀਂ ਆਉਂਦੀ ਪੁਲਿਸ ਇਹ ਗੱਲ ਕਿਉਂ ਪੁਲਿਸ ਆਪਣਾ ਰਵੱਈਆ ਕਿਉਂ ਨਹੀਂ ਬਦਲ ਰਹੀ ਮੀਡੀਆ ਨੇ ਸਿਰਫ ਇੰਨਾ ਸੀ ਜਵਾਬ ਸਵਾਲ ਪੁੱਛਣਾ ਸੀ ਕਿ ਉਹ ਘਟਨਾ ਕਿਵੇਂ ਵਾਪਰੀ ਕਿਵੇਂ ਇੱਕ ਬਨੈਣ ਨਾਲ ਨੌਜਵਾਨ ਫਾਹਾ ਲੈ ਗਿਆ ਕਿਵੇਂ ਇੱਕ ਟੂਟੀ ਨਾਲ ਬਨੈਣ ਬੰਨ ਕੇ ਨੌਜਵਾਨ ਫਾਹਾ ਲੈ ਗਿਆ ਪਰ ਪੁਲਿਸ ਜਵਾਬ ਦੇਣ ਤੋਂ ਭੱਜਦੀ ਹੈ ਪੁਲਿਸ ਜਵਾਬ ਹੀ ਨਹੀਂ ਦੇਣਾ ਚਾਹੁੰਦੀ ਹੈ ਸਵਾਲ ਬਰਕਰਾਰ ਹੈ ਕਿ ਕੀ ਵਾਕਿਆ ਹੀ ਇਹ ਆਤਮ ਹੱਤਿਆ ਹੈ ਜਾਂ ਕਤਲ ਹੈ ਜੇ ਆਤਮ ਹੱਤਿਆ ਤਾਂ 5 ਲੱਖ ਕਿਹੜੀ ਗੱਲ ਦਾ ਇਹ ਵੀ ਸਵਾਲ ਹੈ ਤੇ ਬਨੈਣ ਨਾਲ ਆਤਮ ਹੱਤਿਆ ਹੋਈ ਕਿਵੇਂ ਅੱਜ ਤੱਕ ਤੁਸੀਂ ਸੈਂਕੜੇ ਕਿਸਾਨਾਂ ਦੀਆਂ ਆਤਮ ਹੱਤਿਆਵਾਂ ਸੁਣੀਆਂ ਹੋਣਗੀਆਂ ਸੈਂਕੜੇ ਹੋਰ ਤੇ ਅੱਜ ਤੱਕ ਤੁਸੀਂ ਰੱਸੇ ਨਾਲ ਫਾਹਾ ਲੈ ਕੇ ਪੱਗ ਨਾਲ ਜਾਂ ਕੋਈ ਹੋਰ ਤਰੀਕੇ ਦੇ ਨਾਲ ਪਰ ਕਦੇ ਸੁਣਿਆ ਕਿ ਬਨੈਣ ਨਾਲ ਆਤਮ ਹੱਤਿਆ ਇਹੀ ਜਵਾਬ ਲੈਣਾ ਡਿਪਟੀ ਸਾਹਿਬ ਤੋਂ ਇਹੀ ਐਸਐਚਓ ਸਾਹਿਬ ਤੋਂ ਪਰ ਜਵਾਬ ਨਹੀਂ ਦੇ ਰਹੇ ਪਤਾ ਨਹੀਂ ਕਿੱਧਰ ਵੰਦੇ ਆ ਇੱਧਰ ਜਾਈਦਾ ਉੱਧਰ ਭੇਜ ਦਿੰਦੇ ਆ ਚਾਰ-ਚਾਰ ਗੱਡੀਆਂ ਖੜੀਆਂ ਅਫਸਰਾਂ ਦੀਆਂ ਪਰ ਅਫਸਰ ਕੋਈ ਜਵਾਬ ਦੇਣ ਨੂੰ ਤਿਆਰ ਨਹੀਂ ਮਨ 'ਚ ਚੋਰ ਆ ਜਾਂ ਤਾਂ ਕਿਉਂਕਿ ਪੰਚਾਇਤ ਨਾਲ ਰਾਜ਼ੀਨਾਮਾ ਹੋ ਰਿਹਾ ਰਾਜ਼ੀਨਾਮਾ ਕਰੇ ਪੰਚਾਇਤ ਸਾਨੂੰ ਕੋਈ ਫਰਕ ਨਹੀਂ ਪਰ ਗੱਲ ਤਾਂ ਸਾਡੀ ਜਿਹੜਾ ਸਵਾਲ ਹੈ ਸਾਡੇ ਕੋਈ ਸਵਾਲ ਉਹਨਾਂ ਦੇ ਜਵਾਬ ਦੇਂਦਾ ਕਿਉਂ ਨਹੀਂ ਦੇ ਰਹੀ ਬਾਗਾ ਪੁਰਾਣਾ ਪੁਲਿਸ ਸਰ ਪੁਲਿਸ ਭਕਾਈ ਕਿਉਂ ਕਰਾ ਰਹੀ ਹੈ ਸਾਡੀ ਜੀ ਇੱਥੋਂ ਪੁੱਛੀਦਾ ਸਾਨੂੰ ਕਹਿੰਦੇ ਅਫਸਰ ਉੱਧਰ ਬੈਠੇ ਜੀ ਉੱਧਰ ਜਾਈਦਾ ਕਹਿੰਦੇ ਇੱਧਰ ਬੈਠੇ ਜੀ ਇੱਧਰੋਂ ਜਾਈਦਾ ਉੱਧਰ ਬੈਠੇ ਜੀ ਗੁਨਾਹ ਕੀ ਹੋਇਆ ਮੀਡੀਆ ਤੋਂ ਸਵਾਲ ਹੀ ਪੁੱਛਣਾ 2-4 ਜੀ ਜਿੰਨੇ ਤੁਹਾਡੇ ਥੱਲੇ ਮੁਲਾਜ਼ਮ ਖੜੇ ਆ ਜੀ ਕੋਈ ਸਿੱਧੇ ਰਾਹ ਪਾ ਹੀ ਨਹੀਂ ਰਿਹਾ ਜੀ ਜੀ ਆ ਗਿਆ ਜੀ ਮਨਿੰਦਰ ਜੀ ਸਿੱਧੂ ਜੀ ਲੋਕ ਵਾਈ ਟੀ ਵੀ ਜੀ ਲੋਕ ਵਾਈ ਟੀ ਵੀ ਜੀ ਮੈਂ ਜਿਹੜੀ ਕੱਲ੍ਹ ਘਟਨਾ ਵਾਪਰੀ ਉਹਦੇ ਸੰਬੰਧ 'ਚ ਸਵਾਲ ਪੁੱਛਣੇ ਸੀ ਸਾਡੇ ਸੱਸ ਗੇੜੇ ਮੀਡੀਆ ਦੀ ਲਵਾਤੇ ਉੱਧਰ ਇੱਧਰ ਇੱਧਰ ਉੱਧਰ ਜੀ ਇੱਧਰ ਰੀਡਰ ਤੋਂ ਪੁੱਛ ਕੇ ਜਾਈਦਾ ਜੀ ਉੱਧਰ ਭੇਜ ਦਿੰਦੇ ਉੱਧਰ ਮੁਨਸ਼ੀ ਇੱਧਰ ਭੇਜ ਦਿੰਦਾ ਜੀ ਮੀਡੀਆ ਨਾਲ ਤਾਂ ਇਹੋ ਜਿਹਾ ਵਿਹਾਰ ਚੰਗਾ ਨਹੀਂ ਇਸ ਤਾਂ ਸਵਾਲ ਹੀ ਪੁੱਛਣਾ ਤੁਸੀਂ ਜੋ ਜਵਾਬ ਦਿਓਗੇ ਸਾਡਾ ਜਵਾਬ ਹੋਜੂ ਬਸ ਜੀ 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 ਅਫਰੀਨਾ ਤੁਸੀਂ ਹੁਣ ਐਡਾ ਜਵਾਬ ਦਿੱਤਾ ਤੁਸੀਂ ਦਿੱਤਾ ਇਹ ਬਹੁਤ ਵਧੀਆ ਗੱਲ ਹੈ ਜੀ ਤੁਸੀਂ ਇੰਨੀ ਗੱਲ ਹੀ ਕਹਿਤੀ ਗੱਲ ਨਿਬੜ ਗਈ ਜੀ ਘੱਟੋ ਘੱਟ ਐਂ ਗੇੜੇ ਦਾ ਨਾ ਕਢਾਏ ਜਾ ਨਹੀਂ ਨਹੀਂ ਐਂ ਤਾਂ ਕੋਈ ਨਹੀਂ ਸਰ ਤੁਸੀਂ ਤਾਂ ਚਲੋ ਰਿਸਪੈਕਟੇਬਲ ਹੋ ਤੁਸੀਂ ਤਾਂ ਕਿਉਂ ਨਹੀਂ ਨਹੀਂ ਉਹ ਕੋਈ ਗੱਲ ਨਹੀਂ ਸਰ ਮਾਫੀ ਵਾਲੀ ਗੱਲ ਨਹੀਂ ਮਿਹਰਬਾਨੀ ਜੀ ਬਸ ਇੰਨਾ ਹੀ ਜਵਾਬ ਸੀ ਜੀ ਸਾਨੂੰ ਠੀਕ